हाँ जी बाबे सत श्रीकाल की हाल चाल सारे ठीक ठाक हो चढ़ती कला चो उम्मीद करते हैं तुम भी चढ़ती कला चो बाकी आप भी चढ़ती कला चा तो नवा दिन नवे लोग रेडी हाँ नहाई तो ही कर ली आप वधिया जी सारे सिंह हो गए रेडी एक सिंह साडा रह गया बस वह भी हो रहा फिर आप पा रहे चाले अज फिर बेगोवाल भी घंटे की ड्राइव इतों ना भी घंटे की ड्राइव है तो इधर बाबा जी आ गए फिर बाबा जी आके फिर आ गए बाबा जी दवान लाने वास्ते आ गए बाबा जी झट चिमटे ढोल के सारे लै गए वाहेगुरु जी की फतेह जी ठीक है बाबे वेखो रेडी हो गए साडा लास्ट तुम्हें देखना ब्लॉग चाहे रूम से नवे दिन की शुरुआत कर रहे हैं कोशिश करा बाबा जी कहते आप सीधे घर जाना है तो देखो की होंगे पर वी विल ट्राई क्योंकि वी विल ट्राई आवर बेस्ट सही है कि नहीं अच्छा ये दस्यो भी कच्छे ना बंदा शर्ट पा सकता ना कोई गल नहीं ठीक है बाबे ठीक है और देखो आ गया पहलवान बार ओके जी मिलते हैं रात रूट से मडोसा राजस्थान की कोल हूँ आप वाया अजमेर राजस्थान वड़ जाना जी उस तो बाद फिर आप चूरू शिखर चूरू होंगे हुए आप जाना मानसा मानसे तो सीधा लुधियाना लुधियाने तो फिर बाबा जी ने छड़ के बेगोवाल फिर आप वापसी आना यह साडा टूर रह गया लास्ट टारगेट है जी इस बाद ट्रिप खत्म हो जाएगा फिर मिलेंगे किसी अगले ट्रिप ताकि आई होप बंदे चले आ रहे साढ़े आ रहे हैं बंदे भी ये नंगे पैरी आए हैं सिंह साहब साढ़े एकनाथ तो सिंह साहब ने यह तो सर दूजे ने यह नंगे पैरी तुरे आ रहे हैं खिलाड़ियों के पास पैसा नहीं है खेलने के लिए और क्या गवर्नमेंट देख रही है क्या गवर्नमेंट चाहती है कि खिलाड़ी गोल्ड मेडल लेके आए बच्चों के पास पहनने के लिए जूते नहीं है ये बाबे चलो ठीक है जी ये तो बड़े मजाक का मजाक फिर मिलते हैं जी आप और बाकी गड्डी जरा तेरे गिले कपड़े तो हूँ आती भी स्मैल सानू हम गड्डी खोली सारी तो साड़ी गड्डी का भी थोड़ा रानी का ज़्यादा माड़ा हाल होया आप कोशिश करा राज कि मिल जाए कोई आप त्यौहार लीए बाबे हो ठीक है चंगो जी चंगो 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 भाई चंगो बाबा जी करता ही कम टायर साढ़े जवा निकल गई है टायर ना रबड़ जी निकल गई यार हवा भरन दे भाई देखी टिकदी कि डिगदी हवा हाँ ये स्टपनी चेंज करनी पैनी भाई जी ये रोड़ी वजी कोई चीज़ टायर ना थोड़ा जहा रबड़ उतर गई टायर की देखते हैं बाबा जी की बनता हूँ चलो स्टपनी चेंज करना बाबा जी गुजरात ठंड बड़ी जेडे बंदे ने अगू आना है अपनी रजाई तलाई ना लैके आवे हो सकता है लोई भी कंबल भी ठीक है ना ए भाई ठंड बड़ी लगन दी यार विच कहंदे एसी बंद कर दो नहीं तो सोना सही ए जोन बात दे चमासियां च इनु गर्मी लगन दी नहीं ये नहीं पिछले दी गल करदा हां जी बाबा मैं ए गुल मारदी दे दी सोन बात दे दिना च भी कहंदा जी ठंड बहुत है मैं क्या यार तू तो बस ना तेरी तो गैस पूरी हो गई ठीक है बाबा जी की नहीं इधर बाबा जी काली एनक ला के जा रहे हैं घोड़ा खिंची जा रहे हैं तो पिछे सिंह साहब जी मुछा सैट करते हुए बाल रखे हुए हैं कहने परना रखे हुआ है अपना रुमाल बहुत मजा आ रहा बहुत आनंद आ रहा जी सवेर सीधी ड्राइव का आप सिर्फ कॉफी पी के चले हैं अगू आप ब्रेकफास्ट करा जाके साढ़े 9 बजे इतने आप जाके मिला राजस्थान एंटर कर गए जी हूं आप जल पानी छकांगे रेस्टोरेंट रुके ढाबे से ब्रेकफास्ट करके फिर तुलते हैं जी सू दिखाते हैं गांधी गां बाकी हूँ शरीर थक गया अज 8-10 दिन हो गए ट्रैवल करद बाकी बाई कहते भुख नहीं और यही कर लगे दो बाई ब्रेकफास्ट ये होटल तुम पता हूँ राजस्थान के होटल थोड़े माड़ी हालत वाली ने चलो कह रही है करते हैं फिर बाई जी उधर बाबा जी आ रहे ने ठीक है बहुत वाकई बेहतरीन है जी देखो
ਜਿੰਨੀਆਂ ਵੀ ਸਟੇਟਾਂ ਚ ਗਏ ਨਾ ਜੀ ਇਦਾਂ ਦਾ ਹੀ ਮੌਸਮ ਮਿਲਿਆ ਆਪਾਂ ਨੂੰ बहुत वधिया लगा जी महीने दो इदां दे हुंदे ना बारिश बुरश वाले इस करके आपां वधिया ਗੱਲਬਾਤ ਬਣ ਗਈ ਆਪਣੀ ਅਸੀਂ ਅਜਮੇਰ ਵਾਲੀ ਸ਼ਹਿਰ ਨੂੰ ਜਾ ਰਹੇ ਹਾਂ ਹੁਣ ਅਸੀਂ ਅਜਮੇਰ ਜਾਵਾਂਗੇ ਜੀ ਅਜਮੇਰ ਤੋਂ ਫਿਰ ਆਪਾਂ ਰੱਬ ਦਾ ਭਲਾ ਕਰੇ ਸਿਖਰ ਵਾਲ ਜਾਵਾਂਗੇ ਸਿਖਰ ਤੇ ਚੂਰੂ ਉਸ ਤੋਂ ਬਾਅਦ ਫਿਰ ਆਪਾਂ ਟਰੈਵਲ ਕਰਦੇ ਅੱਗੇ ਜਾਵਾਂਗੇ ਜੀ ਤੇ ਬਾਬਾ ਜੀ ਨੂੰ ਬੇਗੋਵਾਲ ਲੈ ਕੇ ਜਾਵਾਂਗੇ ਸਿੱਧਾ ਜੀ ਹਾਂਜੀ ਠੀਕ ਨੇ ਬੇਗੋਵਾਲ ਤੋਂ ਬਾਅਦ ਫਿਰ ਆਪਾਂ ਆਪਣੇ ਘਰੇ ਚੱਲੇ ਪਾਵਾਂਗੇ ਨਹੀਂ ਉੱਥੇ ਰੈਸਟ ਕਰਾਂਗੇ ਜੀ ਆਹੋ ਚਲੋ ਇਹ ਜਾਗ ਦੇਖਦੇ ਕਿੰਨੇ ਕੁ ਵਜੇ ਪਹੁੰਚਦੇ ਆ ਕੀ ਹਿਸਾਬ ਤਾਂ ਫਿਰ ਉਸ ਤੋਂ ਸਾਹ ਨਾਲ ਰੈਸਟ ਹੋ ਜਾਏਗੀ ਬਿਲਕੁਲ ਜੀ ਠੀਕ ਨੇ ਬਾਬਾ ਜੀ ਬਿਲਕੁਲ ਪਿਆਰੇ ਬਿਲਕੁਲ ਬਹੁਤ ਵਧੀਆ ਪਲੈਨਿੰਗ ਹੈ ਠੀਕ ਹੈ ਜੀ ਫਿਰ ਚੰਗਾ ਜੀ ਮਿਲਦੇ ਹਾਂ ਬਾਬਾ ਜੀ ਫਾਟਾ ਮਾਰਦੇ ਆਪਾਂ ਉਦੇਪੁਰ ਲੰਘ ਚੁੱਕੇ ਹਾਂ ਜੀ ਬਸ ਥੋੜਾ ਜਿਹਾ ਰਹਿ ਗਿਆ ਸਾਈਡਾਂ ਤੋਂ ਨਿਕਲ ਕੇ ਬਾਈਪਾਸ ਬਾਰੋਂ ਬਾਰ ਤੇ ਬਾਬਾ ਜੀ ਕਰਦੇ ਫਿਰ ਡਰਾਈਵ ਬਸ ਜੀ ਇੱਧਰ ਸਿੰਘ ਸੁੱਤੇ ਪਏ ਨੇ ਜਿਨ੍ਹਾਂ ਨੇ ਉੱਠ ਕੇ ਮਨ ਲੈਣਾ ਹੀ ਸੁੱਤੇ ਨਹੀਂ ਸੁੱਤੇ ਨਹੀਂ ਸੁੱਤੇ ਦੇਖੇ ਬਾਈ ਜੀ ਉਦੇਪੁਰ ਪਹੁੰਚ ਗਏ ਆਪਾਂ ਤੇ ਫਾਟਾ ਮਾਰਦੇ ਚੱਲਦੇ ਜਾ ਰਹੇ ਹਾਂ ਗੁਗਲ ਜਾ ਕੇ ਦੇਖਦੇ ਹਾਂ ਅਜਮੇਰ ਕਿੰਨੀਆਂ ਭਾਈ ਇੱਧਰ ਆਪਾਂ ਬੈਠੇ ਹੋਏ ਹਾਂ ਜਿਵੇਂ ਪਹਿਲਾਂ ਬੈਠੇ ਸੀ ਉਵੇਂ ਹੁਣ ਬੈਠੇ ਬਾਕੀ ਕਥਾ ਜਾ ਰਹੀ ਸੀ ਬਾਬਾ ਜੀ ਸੁਣਾ ਰਹੇ ਗੱਲਾਂ ਬਾਤਾਂ ਬੜੀਆਂ ਭਾਜੀ ਸੁਣੀ ਜਾ ਰਹੇ ਆਨੰਦ ਰਿਹਾ ਨਹੀਂ 8-10 ਦਿਨ ਨੂੰ ਠੀਕ ਹੈ ਜੀ ਫਿਰ ਕਦੀ ਆਉਣਗੇ ਮੇਲੇ ਦੇ ਫਿਰ ਦੇਖੀ ਜਾਈ ਕਿੰਨੀ ਬਾਬਾ ਜੀ ਬਿਲਕੁਲ ਬਿਲਕੁਲ ਜੀ ਠੀਕ ਹੈ ਇਹ ਤਾਂ ਹੁਣ ਫਿਰ ਵੇਖੋ ਕੀ ਬਣਦਾ ਜੀ ਓਕੇ ਜੀ ਬਾਈ ਖਾਲਸਾ ਬੰਦੇ ਫਿਰ ਮਿਲਦੇ ਆ ਬਾਬਿਓ ਕਿੱਧਰ ਤੁਰੇ ਫਿਰਦੇ ਤੁਸੀਂ ਠੰਡੇ ਲੈਣ ਕਦੀ ਚਾਹਵਾਂ ਤੇ ਕਦੀ ਸੈਂਡਵਿਚ ਤੇ ਕਦੀ ਕੋਈ ਤੇ ਇੱਕ ਦਿਨ ਕਰ ਲਈ ਇੰਜੋਏ ਮੈਂ ਕਿਹਾ ਮਾਰਾ ਕੋਕਾ ਕੋਲਾ 20 ਜੈਸ ਜੈਸ ਪੂਰੀ ਤੇ ਜੇ ਹਾਲੋ ਭਾਈ ਸਾਹਿਬ ਜੀ ਐਮ ਸਿੰਘ ਸਾਹਿਬ ਉੱਠੇ ਨਹੀਂ ਕਿਹਾ ਚਲ ਸੇਵਾ ਪਾਣੀ ਕਰੀ ਇਹਨੇ ਕਿਉਂਕਿ ਸਵੇਰੇ ਅੰਮ੍ਰਿਤ ਵੇਲੇ ਤਰ੍ਹਾਂ 1:30 ਵਜੇ ਤੋਂ ਪਹਿਲਾਂ ਨਹੀਂ बहुत खा लिया बहुत कर लिया अजक चल इत रोक के जल पानी छकते एक तो यार एनक बड़ा दुखी किया करोगे बी थोड़ी कमजोरी है डॉक्टर को ट्रीटमेंट करावांगे अच्छा जिहा बहुत मुश्किल है बाबा बहुत मुश्किल तुसीं भी ध्यान रखो सफर जांदे हो थोड़ा जिहा वो बंदे नाल लियाओ जिहदे कोल जान वाले ने ਬੰਦੇ ਨੇ ਜਿਹੜੇ ਕੋ ਜਾਣ ਵਾਲੇ ਨੇ ਬਾਬਾ ਇੱਧਰ ਵੇਖ ਬੈੱਡ ਕਹਿੰਦਾ ਬੈੱਡ ਚਾਹੀਦਾ ਅਜੇ ਬੰਦਾ ਇੱਕ ਘੱਟ ਲੈ ਕੇ ਆਏ ਆ ਆਪਾਂ ਗੱਡੀ ਜੇ ਹੋਰ ਕਰ ਲਈ ਉਹਦੇ ਵਿੱਚ ਉਹਨੂੰ ਇਹਨਾਂ ਨੇ ਲਾ ਦੇਣਾ ਸੀ ਬਾਬਾ ਜੀ ਰਾਹ 'ਚ ਇਹਨਾਂ ਰਾਹ 'ਚ ਲਾ ਕੇ ਕਹਿੰਦੇ ਉਧਰ ਥੱਲੇ ਭਾਈ ਕਿੰਨੂੰ ਜੇ ਬੰਦਾ ਐਕਸਟਰਾ ਨਾਲ ਲੈ ਕੇ ਆਉਂਦੇ ਤੇ ਇਹਨਾਂ ਲਾ ਦੇਣਾ ਸੀ ਉਹਨੂੰ ਠੀਕ ਹੈ ਬਾਬੇ ਪਰ ਇੰਨੀਆਂ ਗੱਲਾਂ ਪਤਾ ਸੁਣਦੇ ਹੋਏ ਫਿਰ ਤੁਸੀਂ ਨਾ ਇੱਕ ਨਾਲ ਦੇ ਨਾਲ ਜਿਹੜਾ ਬਟਨ ਆਉਂਦਾ ਨਾ ਲਾਲ ਜਿਹਾ ਇਹ ਨੱਪਦਿਆ ਕਰੋ ਨਾਲ ਦੇ ਨਾਲ ਹੀ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਨਾਲ ਦੇ ਨਾਲ ਕਮੈਂਟ ਸ਼ੇਅਰ ਤੇ ਜ਼ਰੂਰ ਕਰੋ ਨਾ ਤਾਂ ਹੀ ਫਿਰ ਮਜ਼ਾ ਆਊਗਾ ਨਾ ਵੀਡੀਓ ਬਣਾਉਂਦੇ ਤੇ ਇੱਥੇ ਅੱਛੀ ਅੱਛੀ ਆਏ ਫਿਰ ਆਪਾਂ ਹੀ ਬੰਦ ਕਰ ਦਾਂਗੇ ਕੰਮ ਜਿਹੜੀਆਂ ਗਲਤੀਆਂ ਹੋਣਗੀਆਂ ਉਹ ਵੀ ਦੱਸ ਦਿਓ ਵੀ ਹਾਂ ਕਮੈਂਟ ਦੱਸੋ ਭਾਈ ਇੱਥੇ ਗਲਤੀ ਇੱਥੇ ਗਲਤੀ ਪਤਾ ਲੱਗਣਾ ਬੰਦਾ ਨੇ ਕੀ ਆਪਾਂ ਬਣਾ ਰਹੇ ਕੀ ਕਰ ਰਹੇ ਆ ਠੀਕ ਨੇ ਬਾਬੇ ਓਕੇ ਜੀ ਬਿਲਕੁਲ ਸਹੀ ਗੱਲ ਹੈ ਠੀਕ ਹੈ ਬਾਬੇ ਤੁਹਾਨੂੰ ਟੂਰ ਦਿਖਾਈ ਜਾ ਰਹੇ ਆਪਾਂ ਹੁਣ ਉਦੇਪੁਰਾਂ ਵੈਸੇ ਬਹੁਤ ਵੱਡੀ ਸਿਟੀ ਨਿਕਲ ਗਏ ਹੌਲੀ ਹੌਲੀ ਬਾਹਰ ਤੇ ਫਿਰ ਮਿਲਦੇ ਹਾਂ ਜੀ ਮਿਲਦੇ ਹਾਂ ਲੈ ਚਾਹ ਵੀ ਆ ਗਈ ਜੀ ਚਾਹ ਵੀ ਆ ਗਈ ਜੀ ਲਿਆਓ ਬਾਬਾ ਓ ਬਾਬਾ ਜੀ ਇੰਨੀ ਕੁ ਚਾਹ ਤੇ ਸੰਗ ਚ ਫਸ ਜਾਣੀ ਹੈ ਕੀ ਬਾਤ ਹੈ ਨਹੀਂ ਇਹ ਲੈ ਲਓ ਇੰਨੀ ਕੁ ਚਾਹ ਬਾਬਾ ਇਹ ਕੀ ਬਣੇਗਾ ਸਾਨੂੰ ਤਿੰਨ ਚਾਹ ਇੱਕ ਕੋਲਡ ਡਰਿੰਕ ਥਾ ਫੜਿਓ ਮੋਏ ਲੋ ਜੀ ਤੁਹਾਨੂੰ ਸਾਰੀ ਕੰਟਰੀ ਦੀਆਂ ਪਹਾੜੀਆਂ ਵਿਖਾਤੀਆਂ ਆਪਾਂ ਇਹ ਰਾਜਸਥਾਨ ਦੇ ਪਹਾੜ ਨੇ ਪਿੱਛੇ ਤੁਸੀਂ ਗੁਜਰਾਤ ਦੇ ਵੀ ਦੇਖ ਆਏ ਤੇ ਐਮਪੀ ਦੇ ਵੀ ਮਹਾਰਾਸ਼ਟਰ ਦੇ ਵੀ ਤੇ ਗੋਵਾ ਦੇ ਪਹਾੜ ਵੀ ਤੇ ਹੁਣ ਆਪਾਂ ਰਾਜਸਥਾਨ ਦੀਆਂ ਪਹਾੜੀਆਂ 'ਚ ਗੁਜ਼ਰੇ ਆ ਜੀ ਯੂਪੀ ਦੇ ਵੀ ਦਿਖਾ ਦਿਓ ਉੱਤਰਾਖੰਡ ਦੇ ਵੀ ਯੂਪੀ ਦੇ ਵੀ ਦਿਖਾ ਦੇ ਤੁਹਾਨੂੰ ਉੱਤਰਾਖੰਡ ਦੇ ਵੀ ਪਹਾੜ ਦਿਖਾਤੇ ਆ ਠੀਕ ਹੈ ਜੀ ਬੜੀ ਲੰਬੀ ਯਾਤਰਾ ਤੋਂ ਬਾਅਦ ਬੜੇ ਲੰਬੇ ਟ੍ਰਿਪ ਤੋਂ ਬਾਅਦ ਆਪਾਂ ਵਾਪਸੀ ਕਰਨੀ ਠੀਕ ਹੈ ਬਾਬੇ ਫਿਰ ਮਿਲਦੇ ਆ ਬਾਬੇ ਬੜੀ ਇੱਕ ਕਾਰਾਗਰੀ ਕੀਤੀ ਹੈ ਬਹੁਤ ਵਧੀਆ ਬਣਾਈ ਪਹਾੜ ਵੱਢ ਕੇ ਉਹਦਾ ਪਹਾੜ ਵੱਢ ਕੇ ਉੱਤੇ ਨਾ ਸ਼ਿਵ ਜੀ ਭੋਲੇਨਾਥ ਦੀ ਤਸਵੀਰ ਬਣਾਈ ਕਾਰਾਗਰੀ ਕੀਤੀ ਹੈ ਜੀ ਬਈ ਨਾਥੂ ਵਾ
ਅਸੀਂ ਹੁਣ ਨਾਥੂ ਪਾਸ ਪਹੁੰਚ ਚੁੱਕੇ ਹਾਂ ਅਤੇ ਮੂਰਤੀ ਦੇਖੀ ਜਦੋਂ ਸਾਡਾ ਐਡਗਰੀ ਵਿੱਚ ਆਪਾਂ ਨਹੀਂ ਬਈ ਰਾਜਸਥਾਨ ਜਿੱਥੇ ਟੋਲ ਵਾਲਿਆਂ ਨੇ ਬਸ ਧੰਨ ਧੰਨ ਕਰਾਤੀ ਸਾਡੀ ਹੈ ਪਰ ਗੁਜਰਾਤ 'ਚ ਟੋਲ ਨਹੀਂ ਲੱਗਾ ਗੱਡੀ ਦਾ ਕਿਤੇ ਵੀ ਯਾਰ ਪਤਾ ਨਹੀਂ ਫਰੀ ਹੈ ਕੀ ਸਿਸਟਮ ਹੈ ਕੁਛ ਪਤਾ ਨਹੀਂ ਹੈਗਾ ਇੱਧਰ ਬਾਬਾ ਜੀ ਵੀ ਬਣਾ ਲਏ ਵੀਡੀਓ ਕਹਿੰਦਾ ਵੀ ਅਸੀਂ ਰਾਜਸਥਾਨ ਵਾਲਿਆਂ ਦੀ ਵੀਡੀਓ ਬਣਾਉਣੀ ਜਿਹੜੇ ਪੱਗ ਬਣਦੇ ਆ ਮਟਿਆਲੀ ਜਿੱਥੇ ਹੁਣ ਮਿਲਿਆ ਬਾਬੇ ਦੀ ਫੋਟੋ ਕਰਾਉਣੀ ਯਾਰ ਇਹਦੀ ਇੱਛਾ ਪੂਰੀ ਕਰਨੀ ਇਹ ਬਾਬਾ ਜੀ ਇੱਛਾ ਹੀ ਪੂਰਾ ਕਰਦੇ ਪਿਆ 9 ਦਿਨ ਤੋਂ 9 ਦਿਨ ਤੋਂ ਬਾਬਾ ਜੀ ਦੀ ਇੱਛਾ ਪੂਰੀ ਹੋ ਰਹੀ ਹੈ ਜੰਗ ਦੇ ਮੈਦਾਨ ਦੇ ਅੰਦਰ ਠੀਕ ਨਹੀਂ ਬਾਬਿਓ ਵਧੀਆ ਜੀ ਤੇ ਬਾਕੀ ਜਿਹੜਾ ਉੱਥੇ ਟੋਲ ਨਹੀਂ ਲੱਗਾ ਤੇ ਰਾਜਸਥਾਨ ਵਾਲੇ ਚੰਗੀ ਤੋਂ ਕੀਮੇ ਲੈਂਦੇ ਨੇ ਤੁਰ ਪਿਆ ਭਰਾਵਾ ਹੁਣ ਤੇ ਕੈਸ਼ ਲੈਂਦੇ ਹੋ ਫ੍ਰੀ ਹੈ ਜੀ ਟੋਲ ਨਹੀਂ ਗੁਜਰਾਤ ਫ੍ਰੀ ਯਾਰ ਪੂਰਾ ਪਤਾ ਨਹੀਂ ਉਹਦਾ ਕੀ ਕਾਰਨ ਹੈ ਕੋਈ ਬੰਦਾ ਮਿਲਿਆ ਨਹੀਂ ਇਹਨੂੰ ਪੁੱਛ ਲਈਏ ਤੇ ਤੁਹਾਡੇ ਨਾਲ ਵੀ ਸਾਂਝ ਪਾ ਲਈਏ ਪਰ ਗੱਲ ਬਣੀ ਨਹੀਂ ਆਹ ਤਾਂ ਟਰੈਲੀ ਟਰੈਕਟਰ ਤੇ ਫੁੱਲ ਭਰ ਕੇ ਜਾ ਰਹੇ ਹੋ ਦਿੱਲੀ ਜਾਓ ਦਿੱਲੀ ਮਰੋ ਉੱਥੇ ਵੱਡੇ ਜਿੱਥੇ ਵੱਡੇ ਮਰਦੇ ਪਏ ਤੁਹਾਡੇ ਵੀ ਬਾਬੇ ਜਿੱਥੇ ਜਾਈਦਾ ਨਾ ਜਿੱਥੇ ਮੈਂ ਜਾਵਾਂ ਆਹ ਬੋਰਡ ਮਿਲਦਾ ਜਿੱਥੇ ਤੇਲ ਪਾਈ ਆ ਸਭ ਕੋ ਵੈਕਸੀਨ ਮੁਕਤ ਵੈਕਸੀਨ ਧੰਨਵਾਦ ਮੋਦੀ ਜੀ ਦੁਨੀਆ ਕਾ ਸਭਸੇ ਬੜਾ ਮੁਫਤ ਟੀਕਾ ਕਰਨਾ ਓਏ ਆ ਤੂੰ ਤੈਨੂੰ ਸ਼ਰਮ ਨਹੀਂ ਆਈ ਉਹ ਗੱਲ ਕਰਨ ਲੱਗਿਆ ਥੀਏਟਰਾਂ ਜੇ ਅਸੀਂ ਸੂਈ ਵੀ ਲੈਂਦੇ ਹਾਂ ਨਾ ਘਰ ਸੂਈ ਸੁਣ ਲੈ ਜੇ ਤੂੰ ਸਲਾਹ ਸੁਣਦਾ ਹੋਵੇ ਨਾ ਸਾਡੀ ਉਹਦਾ ਵੀ ਟੈਕਸ ਦਿੰਦੇ ਹਾਂ ਸਵੇਰੇ ਬਰੱਸ਼ ਕਰਨ ਤੋਂ ਲੈ ਕੇ ਜ਼ਿੰਦਗੀ ਦੇ ਜਿੰਨੇ ਸਾਧਨ ਨੇ ਨਾ ਸਾਰੇ ਦਾ ਟੈਕਸ ਦਿੰਦੇ ਹਾਂ ਆ ਟੈਕਸ ਤੇ ਐਡ ਤੇਰਾ ਪਿਓ 110 ਰੁਪਏ ਹੋਏ ਆ ਇਹ ਵਾਲਾ ਇਹ ਕਿਵੇਂ ਹੋ ਗਿਆ ਇਹ ਟੈਕਸ ਕੌਣ ਲੈ ਗਿਆ ਮੁਫਤ ਵੈਕਸੀਨ ਆ ਜਿਨ੍ਹਾਂ ਨੇ ਫੋਟੋ ਲਵਾਈ ਨਾ ਜੇ ਮੇਰੀ ਗੱਲ ਸੁਣਦੇ ਡੁੱਬ ਕੇ ਮਰ ਜੂ ਸਾਰੇ ਕੁੱਤੇ ਇਹੀ ਮੈਂ ਗੱਲ ਇਹੀ ਲਾਂਤਾ ਪਾ ਸਕਣਾ ਜਿਹੜਾ ਤੂੰ ਫੁੱਦੂ ਬਣਾਉਣਾ ਨਾ ਵੀ ਫ੍ਰੀ ਦੇ ਰਿਹਾ ਮੈਂ ਸਾਰਾ ਕੁਝ ਫ੍ਰੀ ਉਹ ਤੈਨੂੰ ਕਹਿ ਹੁੰਦੇ ਆ ਤੈਨੂੰ ਤੈਨੂੰ ਕੁੱਤੇ ਦਾ ਅੱਡਾ ਚੰਗਾ ਬਾਬੇ ਟੈਕਸ ਪਰ ਰਹਿ ਗਿਆ ਚੱਲ ਠੀਕ ਹੈ ਯਾਰ ਚਲੀਏ ਫਿਰ 110 ਰੁਪਏ ਪੈਟਰੋਲ ਤੇ ਫ੍ਰੀ ਬਾਬੇ ਪਹੁੰਚ ਗਏ ਆਪਾਂ ਇੱਕ ਹੋਟਲ ਦੇ ਢਾਬੇ ਤੇ ਚੱਲ ਪਾਣੀ ਛਕਣ ਵਾਸਤੇ ਸਿੰਘ ਚਲੇ ਗਏ ਆਪਾਂ ਚੱਲਦੇ ਹਾਂ ਬਾਕੀ ਆਪਾਂ ਅਜਮੇਰ ਰਹਿ ਗਿਆ ਸਾਨੂੰ ਥੋੜ੍ਹਾ ਹੀ ਰਹਿ ਗਿਆ ਹੋਣਾ 40 ਕਿਲੋਮੀਟਰ 35-40 ਕਿਲੋਮੀਟਰ ਚੱਲ ਪਾਣੀ ਛੱਕ ਕੇ ਤੂੰ ਫਿਰ ਜਾਵਾਂਗੇ ਉਹ ਹੋਏ ਕੀ ਗੱਲ ਹੋ ਗਈ ਚੱਲ ਪਾਣੀ ਛੱਕ ਕੇ ਤੇ ਫਿਰ ਜਾਵਾਂਗੇ ਇੱਥੋਂ ਫਿਰ ਮਿਲਦੇ ਹਾਂ ਤੁਹਾਨੂੰ ਆਹ ਦੇਖੋ ਢਾਬਾ ਬਾਕੀ ਬਹੁਤ ਗੱਲਾਂ ਪਤਾ ਚੱਲ ਰਹੀਆਂ ਸੀ ਜੀ ਅੱਜ ਕੱਲ੍ਹ ਵੀ ਕਿਸਾਨਾਂ 'ਤੇ ਜੋ ਗੱਲਬਾਤ ਹੋਈ ਹੈ ਤਾਂ ਉਹਦੇ 'ਤੇ ਗੱਲਾਂ ਪਤਾ ਚੱਲਦੀਆਂ ਆ ਰਹੀਆਂ ਸੀ ਗੱਲਾਂ ਬਾਤਾਂ ਬਹੁਤ ਹੋਈਆਂ ਚਲੋ ਜੀ ਮਿਲਦੇ ਹਾਂ ਚਲੋ ਜੋ ਹੈ ਸੋ ਹੈ ਹੁਣ ਜੋ ਹੋਏਗਾ ਵੇਖੀ ਜਾਏਗੀ ਕੀ ਕਰਦੇ ਕਿਸਾਨ ਅੱਗੋਂ ਓਨਲੀ ਫੈਮਿਲੀ ਓਨਲੀ ਫੈਮਿਲੀ ਠੀਕ ਹੈ ਠੀਕ ਹੈ ਅਤੇ ਅਸੀਂ ਨਹੀਂ ਖਾ ਸਕਦੇ ਇੱਧਰ ਪੈਣੇ ਠੀਕ ਹੈ ਓਕੇ ਬਾਬੇ ਓ ਦੂਜੀ ਵਾਰੀ ਗੱਡੀ ਧਵਾਉਣ ਲੱਗੇ ਹਾਂ ਸਾਡੀ ਗੱਡੀ ਦੀ ਹਾਲਤ ਵੇਖ ਲਓ ਬਾਰਿਸ਼ ਬੜੀ ਮਿਲਦੀ ਹੈ ਰਾਹ 'ਚ ਇਹ ਹਾਲ ਹੋ ਜਾਂਦਾ ਅਤੇ ਹੁਣ ਅਸੀਂ ਫਿਰ ਪਾਣੀ ਮਾਰ ਲੱਗੇ ਪਹਿਲਾਂ ਯੂਪੀ 'ਚ ਧਵਾਈ ਸੀ ਆਗਰੇ ਦੇ ਪਿੱਛੇ ਸੀ ਅਤੇ ਹੁਣ ਫਿਰ ਧਵਾਉਣ ਲੱਗੀਆਂ ਇੱਥੇ ਸਰਵਿਸ ਸਟੇਸ਼ਨ ਮਿਲਿਆ ਖਾਲੀ ਸਿੰਗਲ ਰੋਡ 'ਤੇ ਅਤੇ ਇੱਧਰ ਬਾਬੇ ਚਾਹ ਕਰਿਆ ਨਹੀਂ ਔਡਰ ਕਹਿੰਦੇ ਅੱਜ ਇੱਥੋਂ ਪੀਵਾਂਗੇ ਫਿਰ ਦੁਬਾਰਾ ਅੱਗੇ ਬੜੀ ਟੇਸਟੀ ਬਣਾਈ ਸੀ ਯਾਰ ਉੱਥੇ ਵੀ ਅਤੇ ਹੁਣ ਆਪਾਂ ਰਾਤ ਦਾ ਸਫ਼ਰ ਜਾ ਰਿਹਾ ਬਾਬਾ ਬਹੁਤ ਦੂਰ ਹੈ 12 ਘੰਟੇ ਲੱਗਣੇ ਆਪਾਂ ਨੂੰ ਜਿਹਦੇ ਕਰਕੇ ਸਰੀਰ ਤਨ ਮਨ ਥੱਕਿਆ ਪਿਆ ਆ ਭਾਈ ਸਾਹਿਬ ਨਾਲ ਤੱਲੂ ਵੀ ਦੇ ਲਵਾ ਦਿਓ ਕੱਚੇ ਨੱਠੀ ਚੜ ਸ਼ਰਟ ਪਾਈ ਇੱਕ ਵੱਡੀ ਗੇਟ ਚੱਲੇ ਡਿਜ਼ਾਈਨ ਸੋਹਣਾ ਹੈ ਬਹੁਤ ਬਹੁਤ ਵਧੀਆ ਇੰਗਲੈਂਡ ਹੀ ਲੱਗਦੇ ਨੇ ਫਿਰ ਤਾਂ ਫੋਟੋ ਖਿੱਚ ਦਿਓ ਆ ਲਓ ਜੀ ਕਹਿੰਦੇ ਫੋਟੋ ਖਿੱਚ ਦਿਓ ਖਿੱਚੀ ਗਈ ਤੇ ਇਹ ਸਾਡੇ ਨੇ ਡਰਾਈਵਰ ਸਾਹਿਬ ਭਾਈ ਸੁਖਦੀਪ ਸਿੰਘ ਜੀ ਵਾਹ ਸਤਿ ਸ੍ਰੀ ਅਕਾਲ ਇਹ ਪਠਾਨ ਬੋਲਤਾ ਹੈ ਪਠਾਨ ਬੋਲਤਾ ਹੈ ਇਹ ਪਠਾਨ ਕਾ ਬੱਚਾ ਹੈ ਪਿੱਛੇ ਕਾ ਵੀ ਜੀਪੀਐਸ ਕੋ ਫੋਲੋ ਨਹੀਂ ਕਰਨੇ ਕਾ ਕਿਤਨਾ ਗੰਦਾ ਹੋ ਗਿਆ ਇਹ ਭਾਈ ਪਲਵਿੰਦਰ ਸਿੰਘ ਜੀ ਨੇ ਬੇਗਵਾਲ ਤੋਂ ਇਹ ਕਥਾ ਕਰਨ ਆ ਰਹੇ ਨੇ ਉਹਨੇ ਵਿੱਚ ਸਦਾ ਵੀ ਸਪੈਸ਼ਲ ਇੱਧਰ ਇਹ ਇੱਧਰ ਕੋਈ ਫਸਲ ਫੁਸਲ ਕੁਛ ਨਹੀਂ ਹੈਗੀ ਜੀ ਇੱਦਾਂ ਤੁਹਾਨੂੰ ਪਤਾ ਰਾਜਸਥਾਨ ਦਾ ਬਾਬੇ ਹੁਣ ਮਰਵਾ ਕੇ ਤੇਲ ਪਾਣੀ ਨੂੰ ਕਰਾ ਕੇ ਸਾਫ਼ ਤੁਹਾਨੂੰ ਫਿਰ ਫੋਟੋ ਪਾਉਂਦੇ ਹਾਂ ਸਾਡੀ ਗੱਡੀ ਹੁਣ ਪਹਿਲਾਂ ਦੇਖੀ ਸੀ ਤੁਸੀਂ ਅਤੇ ਹੁਣ ਦੇਖੋ ਵੇਖ ਲਓ ਹੈਂ ਪੀਲੀ ਹੋ ਗਈ ਸੀ ਰੰਗ ਹੀ ਪੀਲਾ ਹੋ ਗਿਆ ਜੀ ਅਤੇ ਹੁਣ ਆਪਾਂ ਲਸ਼ਕਾਤੀ ਫਿਰ ਹੋ ਗਈ ਯਾਰ ਆਪਾਂ ਇੰਨਾ ਸਫ਼ਰ ਕਰਾਇਆ ਸਾਨੂੰ ਰਾਣੀ ਨੇ
ਆਪਾਂ ਇਹਦੀ ਜੇ ਕੇਅਰ ਨਹੀਂ ਕਰਨੀ ਤਾਂ ਕਿੰਨੇ ਕਰਨੀ ਹੈ ਕਿ ਨਹੀਂ ਬਾਬਾ ਜੀ? ਹੋਰ ਆਪਾਂ ਕਰਤੀ ਹੁਣ ਟਿਪ ਟੋਪ ਅਤੇ ਹੁਣ ਨਿਕਲਾਂਗੇ ਆਪਾਂ ਸਵੇਰੇ 5-6 ਵਜੇ ਤੱਕ ਬਾਬਾ ਜੀ ਦੇ ਘਰ ਪਹੁੰਚ ਜਾਣਾ। ਠੀਕ ਹੈ ਬਾਬਾ ਜੀ? ਠੀਕ ਹੈ ਜੀ, ਠੀਕ ਹੈ ਫਿਰ ਮੁੰਡੇ ਉਹ ਮਿਲਦੇ ਹਾਂ। ਬਾਈ ਪਹੁੰਚ ਗਏ ਰਾਜਵੀਰ ਜਵੰਦਾ ਅਤੇ ਜੱਸੜ ਬਾਜੀ ਢਾਬੇ 'ਤੇ ਰੁਕੇ ਹਾਂ ਜੀ, ਸਰਦਾਰ ਜੀ ਪੰਜਾਬੀ ਢਾਬਾ। ਲੰਗਰ ਪਾਣੀ ਛੱਕ ਕੇ ਚੱਲਾਂਗੇ ਇੱਥੋਂ। ਟਾਰਗੇਟ ਮਿੱਥਿਆ, ਬੇਗੋਵਾਲ ਜਾ ਕੇ ਰੁਕਣਾ ਜੀ। ਦੇਖੋ ਕੀ ਬਣਦਾ ਹੁਣ, ਗੋਲੀਆਂ ਖਾਣ ਲੱਗੀਆਂ, ਸਿਰ ਧੋਦਾ ਪਿਆ। ਚਲਾ ਜਾਓ ਭਾਈ, ਮਿਲਦੇ ਹਾਂ ਮੈਂ ਤੁਹਾਨੂੰ ਅੰਦਰ ਪੰਜਾਬੀ ਢਾਬੇ ਦੇ। ਆਹ ਬੰਦਾ ਬਾਬੇ ਹੀ ਲੈ ਆਇਆ ਨਾਲ ਗੋਵਾ ਟ੍ਰਿਪ 'ਤੇ ਨਾਨਕ ਮਤ। ਤੁਸੀਂ ਸਾਰੀ ਵਲੋਗ ਦੇਖੀ ਹੋਣੀ ਪਿਛਲੀ, ਕਸਮ ਨਾਲ ਬਾਈ ਇਹ ਸਾਰੇ ਦਾ ਨਿੱਬੂ ਅਤੇ ਲਿਮਕਾ ਹੀ ਮੰਗਦਾ ਹੋਇਆ। ਇੱਧਰ ਮੂੰਹ ਕਰ, ਇਹ ਬੰਦੇ ਨੇ ਸਾਨੂੰ ਥਾਂ ਹੁਣ ਇੱਥੇ ਬੈਠਿਆ ਕਹਿੰਦਾ ਇਹ ਤੁਸੀਂ ਲਿਮਕੇ ਦੇ ਨਿੱਬੂ ਨਹੀਂ ਪੈਂਦਾ, ਡਿਊ 'ਚ ਨਿੱਬੂ ਪਵਾਉਂਦਾ ਵੇਖ ਲਓ। ਬਾਬਾ ਸੱਚ ਕੇ ਝੂਠ ਹੈ? ਥੋੜਾ ਬਹੁਤਾ ਝੂਠ ਹੈ, ਬਾਕੀ ਜ਼ਿਆਦਾ ਸੱਚ ਹੀ ਹੈ। ਨਹੀਂ ਤਕਰੀਬਨ ਸੱਚ ਹੀ, ਇਹ ਲਿਮਕੇ ਵਾਲਾ ਸੱਚ ਕਿ ਨਹੀਂ? ਚਲਾ ਡਿਊ ਵਾਲਾ ਤਾਂ ਝੂਠ ਮੰਨ ਲਿਆ, ਮੈਂ ਝੂਠ ਮਾਰਦਾ। ਜਿਹੜੀ ਇਹਦੀ ਉਮਰ ਹੈ ਨਾ ਉਸ ਹਿਸਾਬ ਨਾਲ ਇੰਨਾ ਐਕਟਿਵ ਨਹੀਂ ਪਤਾ। ਓਏ ਹੋਏ ਹੋਏ, ਮੈਨੂੰ ਮਾਰ ਹੋਣ ਬਾਰੇ ਕਹਿੰਦਾ, ਕਹਿੰਦਾ ਹੁਣ ਬੀਕਾ ਸੂਲ ਦਾ ਕੈਪਸੂਲ ਖਾਂਦਾ ਖਾਂਦਾ ਪਹੁੰਚਿਆ, ਹੁਣ ਅਸੀਂ ਚੂਰੂ ਲੰਘ ਗਏ ਹਾਂ ਰਾਜਸਥਾਨ। ਓਏ ਹੋਏ, ਇੱਧਰ ਸਾਡਾ ਆ ਗਿਆ ਭੋਜਨ ਜੀ, ਹੁਣ ਛਕਾਂਗੇ ਅਤੇ ਫਿਰ ਚਾਲੇ ਪਾਉਂਦੇ ਹਾਂ ਤੂੰ। ਬਾਬਾ ਜੀ ਨੇ ਜਾਣਾ ਯਾਰ ਵਿਦੇਸ਼ਾਂ ਦੀ ਧਰਤੀ 'ਤੇ, ਜਾ ਕੇ ਭਾਗ ਲਾਉਣੇ ਉਸ ਧਰਤੀ ਨੂੰ। ਠੀਕ ਨਹੀਂ ਬਾਬਾ ਜੀ? ਐਨ ਮਿਕਸ ਪੈਂਚ ਆ ਗਈ ਤੁਹਾਡੀ, ਇੱਧਰ ਦਾਸ ਹੋਣੀ ਉਵੇਂ ਹੀ ਜੇ ਪਹਿਲਾਂ ਸੀ। ਬਾਕੀ ਬਾਬੇ ਉਹ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਕਰ ਦਿਓ, ਵਾਰ ਵਾਰ ਕਹਿਣਾ ਨਾ ਪਏ ਆਪ ਜੀ ਨੂੰ। ਠੀਕ ਹੈ ਜੀ, ਮਿਲਦੇ ਹਾਂ ਰਾਜ ਜੀ। ਬਾਈ ਜੀ ਆ ਆਪਣੇ ਬਾਈ ਦਾ ਢਾਬਾ ਹੈ ਚੂਰੂ 'ਤੇ, 12 ਕਿਲੋਮੀਟਰ ਹੈ ਚੂਰੂ ਦੇ ਇੱਧਰੋਂ। ਅਗਰ ਚੂਰੂ ਵੱਲੋਂ ਆਈਏ ਤਾਂ ਇੱਧਰੋਂ ਟੋਲ ਪਲਾਜੇ ਤੋਂ ਕਿਲੋਮੀਟਰ ਵੱਧ ਨਾ ਭਾਅ ਜੀ? ਹਾਂਜੀ, ਕਿਲੋਮੀਟਰ ਤੋਂ ਬਾਅਦ ਹੈ ਅਤੇ ਬਾਈ ਕੋਲ ਜ਼ਰੂਰ ਹੈ। ਬਾਈ ਨੇ ਆਪਣਾ ਕੰਮ ਕੀਤਾ, ਆਪਣਾ ਬਾਈ ਬੈਠਾ, ਰੋਟੀ ਪਾਣੀ ਅਸੀਂ ਖਾਧਾ, ਬਹੁਤ ਵਧੀਆ ਸਰਵਿਸ ਸੀ ਅਤੇ ਬਹੁਤ ਜ਼ਿਆਦਾ ਵਧੀਆ ਆਪਣਾ ਰੋਟੀ ਪਾਣੀ ਬਹੁਤ ਵਧੀਆ ਸੀ। ਠੀਕ ਹੈ ਵੀਰੇ, ਮਿਲਦੇ ਹਾਂ ਆਪਾਂ ਫਿਰ। ਓਕੇ ਬਾਈ, ਵਧੀਆ ਵੀਰੇ, ਚੰਗਾ ਲੱਗਦਾ ਆਪਣੇ ਬੰਦਾ ਕੋਈ ਕੰਮ ਕਰਦਾ ਨਾ ਇੰਡੀਆ 'ਚ, ਬਹੁਤ ਚੰਗਾ ਲੱਗਦਾ। ਓਕੇ ਵੀਰੇ ਬਾਈ, ਓਕੇ ਵੀਰੇ। ਆਹ ਵੀਰ ਆਪਣੇ ਨੇ ਕੀਤਾ ਕੰਮ ਬਾਈ ਜੀ, ਅਤੇ ਆਪਾਂ ਮੈਂ ਕਿਹਾ ਚੱਲ ਬਾਈ ਨਾਲ ਗੱਲਬਾਤ ਹੀ ਕਰੀਏ। ਆ ਜਾਓ ਬਾਬੇ ਫਿਰ ਚੱਲੀਏ ਫਿਰ। ਅਤੇ ਬਾਈ ਦਾ ਹੋਟਲ ਆ ਸਰਦਾਰ ਜੀ ਦਾ ਨਾਂ ਕਰਕੇ ਆ, ਰਾਜਸਥਾਨ ਰੋਡ 'ਤੇ ਆ, ਚੂਰੂ ਮਤਲਬ ਕਿ ਰਾਜਸਥਾਨ 'ਚ ਹੀ ਆ। ਚਲੋ ਬਾਈ ਜੀ, ਬਾਬਾ ਦੱਸੀ ਜਾਂਦਾ ਹਿਸਾਰ ਪਹੁੰਚ ਗਏ, ਹਿਸਾਰ ਤੋਂ ਬਾਅਦ ਆਪਾਂ ਜਾਣਾ ਜੀ ਹੁਣ ਸਕਰੂਡ ਕੰਨੀ ਪਾ ਰਹੇ ਕਿਉਂਕਿ ਉੱਧਰੋਂ ਨਹੀਂ ਆਪਾਂ ਗਏ ਸੀਗਾ, ਰੋਡਾਂ ਬੰਦ ਹੋਣ ਕਿਸਾਨਾਂ ਨੇ ਕੀਤੇ ਹੋਏ, ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਚੱਲੀ ਜਾਂਦੇ ਅਤੇ ਭਾਗੀ ਸਿੰਘ ਰਹਿਣੀ ਕੋਈ ਗਿਆ ਸਭ ਸੌਂ ਗਏ ਨੇ। ਆਪਾਂ ਡਟੇ ਹਾਂ ਇੱਕ ਮੈਂ ਅਤੇ ਇੱਕ ਕੁਲਦੀਪ ਦਾ ਮੁੰਡਾ, ਇੱਕ ਹੀ ਉਹਦਾ ਇੱਕ, ਹੁਣ ਕਿੰਨੇ ਘੰਟੇ ਤੱਕ ਚਲਾ ਸਕਦੇ ਨੇ, ਰਾਹ 'ਚ ਪੰਪ ਚਲਾ ਕੇ ਸੌ ਜਾਣਾ, ਦੇਖਦੇ ਹਾਂ ਜੀ ਕੀ ਬਣਦਾ। ਬਾਈ ਕਰਕੇ ਛੇਤੀ ਜਾਣਾ ਪੈਣੇ ਅਤੇ ਆਪਾਂ ਉੱਧਰ ਹੋਟਲ ਲੈ ਕੇ ਰੈਸਟ ਕਰ ਲੈਣੇ। ਠੀਕ ਹੈ ਬਾਬੇ, ਫਿਰ ਮਿਲਦੇ ਹਾਂ। ਸਾਰੇ ਹੱਸਦੇ ਵੱਸਦੇ ਰਹੋ ਬਾਈ, ਅਸੀਂ ਵੀ ਆਪਣਾ ਕੰਮ ਕਰੀਏ, ਤੁਸੀਂ ਵੀ ਆਪਣਾ ਕੰਮ ਕਰੀ ਜਾਓ। ਹੈਲੋ ਬਾਬਿਓ ਜੀ, ਆਪਾਂ ਆਪਣੀ ਡੈਸਟੀਨੇਸ਼ਨ 'ਤੇ ਪਹੁੰਚ ਗਏ ਬਾਬਾ ਜੀ ਦੇ ਘਰ, ਚੱਕ 'ਤੇ ਫੱਟੇ ਸਕਦਾ ਬਾਬਾ ਜੀ ਆਪਾਂ ਨਾ। ਚਲੋ ਠੀਕ ਹੈ ਬਾਈ, ਫਿਰ ਮਿਲਦੇ ਹਾਂ ਆਪਾਂ ਕਿਸੇ ਅਗਲੇ ਵਲੋਗ 'ਚ ਤੁਹਾਨੂੰ। ਬਸ ਫਿਰ ਸਾਡੇ ਬਾਬਾ ਜੀ ਇਹਨਾਂ ਦੇ ਘਰ ਪਹੁੰਚ ਗਏ ਆਪਾਂ, ਠੀਕ ਹੈ ਨਹੀਂ ਜੀ? ਠੀਕ ਹੈ ਬਾਬੇ, ਫਿਰ ਮਿਲਦੇ ਹਾਂ ਖਾਲਸਾ ਫਤਿਹ 'ਤੇ ਨਵੇਂ ਵਲੋਗ 'ਚ, ਨਵੀਂ ਕਿਸੇ ਅਗਲੇ ਵਲੋਗ 'ਚ। ਠੀਕ ਹੈ ਜੀ, ਬਾਏ। ਬਾਬਿਆਂ ਨੂੰ ਜਿੱਥੋਂ ਚੁੱਕੇ ਸੀ ਆਪਾਂ ਉੱਥੇ ਲਾਤੇ ਨੇ, ਇਹੀ ਟੇਬਲ ਤੋਂ ਲੈ ਕੇ ਗਏ ਬਾਬੇ ਤੁਹਾਨੂੰ? ਬਿਲਕੁਲ ਜੀ, ਹਾਂ ਇਹੀ ਟੇਬਲ ਤੋਂ ਬਾਬਿਆਂ ਨੂੰ ਲੈ ਕੇ ਸੀ, ਇਹੀ ਟੇਬਲ 'ਤੇ ਅੱਜ ਤੜਕੇ 5 ਵਜੇ ਲਾਤੇ ਨੇ, ਸਾਰੀ ਰਾਤ ਗੱਡੀਆਂ ਚਲਾ ਚਲਾ ਗਿਆ। ਬਹੁਤ ਸਫ਼ਰ ਕੀਤਾ ਅੱਜ ਲੱਬਾ ਜੀ, ਕੱਟ ਕਟਾ ਕੇ ਦਿੱਤੇ ਬਾਬਾ ਤੁਸੀਂ, ਜਿਹੜੇ ਭਾਈ ਸਾਹਿਬ ਨੇ ਵੀਡੀਓ ਬਣਾਉਂਦੇ ਪਏ ਨੇ, 7 ਘੰਟੇ ਕੰਟੀਨਿਊ ਗੱਡੀ ਚਲਾਈ, ਰਿਕਾਰਡ ਤੋੜਦਾ ਜਿਹੜਾ ਬਾਬਾ ਜੀ ਜੰਮੇ ਰਿਕਾਰਡ ਤੋੜਨ। ਆਹ ਸਾਡੀ ਮਾਸੀ ਨੇ ਇਹਨਾਂ ਨੂੰ ਅਸੀਂ ਤੰਗ ਕੀਤਾ ਸਵੇਰੇ 5 ਵਜੇ, ਇੰਨਾ ਤੁਹਾਨੂੰ ਦੋਵਾਂ ਦਾ ਪਤਾ ਹੈ, ਇਹਨਾਂ ਦੀ ਨੀਂਦ ਨੀਂਦ ਨਾ ਪੂਰੀ ਹੁੰਦੀ ਸੀ। ਠੀਕ ਹੈ ਬਾਬੇ, ਫਿਰ ਮਿਲਾਂਗੇ ਆਪਾਂ ਕਿਸੇ ਅਗਲੇ ਵਲੋਗ 'ਚ। ਇਹ ਸਾਰਿਆਂ ਨੂੰ ਪਤਾ ਜਿੰਨਾ ਦੇ ਨਾ ਬਾਬੇ ਅੱਖਾਂ ਦੱਸਦੀਆਂ, ਅੱਖਾਂ ਦੱਸਦੀਆਂ ਪੰਪ 'ਤੇ
ਪੁਰਾਣਾ ਪੁਰਾਣਾ ਛੱਕ ਕੇ ਤੇ ਹੁਣ ਚੱਲ ਲੱਗਿਆ ਕਰਨ ਨੂੰ ਘੰਟੇ ਡੇਢ ਦੀ ਵਾਟ ਰਹਿ ਗਈ ਹੈ ਬਾਈ ਨੂੰ ਛੱਡਿਆ ਕਰੇ ਹੁਣ ਆਪਾਂ ਭੇਵੇ ਪਹੁੰਚਣਾ ਨੇ ਫਿਰ ਤੁਹਾਨੂੰ ਜਾ ਕੇ ਦੱਸਦੇ ਹਾਂ ਫਿਰ ਕਰਦੇ ਹਾਂ ਗੁੱਡ ਬਾਏ ਠੀਕ ਹੈ ਬਾਈ ਹੋਰ ਸਭ ਚੜ੍ਹਦੀ ਕਲਾ ਸਾਡੇ ਸਵਾਗਤ ਦੇ ਵਿੱਚ ਲੱਗੀਆਂ ਹੋਈਆਂ ਲੜੀਆਂ ਹਨ ਡੈਕੋਰੇਸ਼ਨ ਕੀਤੀ ਹੋਈ ਹੈ ਬੰਦੇ ਆ ਰਹੇ ਸੀ ਬੜੇ ਦੂਰੋਂ ਟਰੈਵਲ ਕਰਕੇ ਅਸੀਂ ਪਹੁੰਚ ਗਏ ਹਾਂ ਨਾਲੇ ਤੁਹਾਨੂੰ ਜਨਮਾਸ਼ਟਮੀ ਦੀਆਂ ਹੋਣ ਵਧਾਈਆਂ ਸਾਰਿਆਂ ਨੂੰ ਠੀਕ ਹੈ ਬਾਬੇ ਆਪਾਂ ਪਹੁੰਚ ਗਏ ਫਿਰ ਆਪਾਂ ਮਿਲਦੇ ਹਾਂ ਠੀਕ ਹੈ ਜੀ ਸਰਗੁਣ ਨੂੰ ਮਿਲਦੇ ਹਾਂ ਜਾ ਕੇ ਅੰਦਰ ਆਪਾਂ ਪਹੁੰਚ ਗਏ ਘਰੇ ਅਤੇ ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਵਲੋਗ 'ਚ ਸਰਗੁਣ ਨੂੰ ਮਿਲ ਲਿਆ ਸਰਗੁਣ ਨੂੰ ਨਾ ਸਰਗੁਣ ਚਲੋ ਬਾਏ ਕਰ ਸਰ ਨੂੰ ਬਾਏ ਕਰ ਨਹੀਂ ਨਹੀਂ ਕਰ ਲਈ ਨਹੀਂ ਨਹੀਂ ਕਰ ਲਈ ਓਕੇ ਬਾਏ ਠੀਕ ਹੈ ਬਾਈ ਜੀ ਚੈਨਲ ਕਰੋ ਸਬਸਕ੍ਰਾਈਬ ਲਾਈਕ ਅਤੇ ਕਮੈਂਟ ਫਿਰ ਤੁਹਾਡੇ ਵਾਸਤੇ ਵਧੀਆ ਵਧੀਆ ਵਲੋਗ ਹੋਰ ਲੈ ਕੇ ਆਵਾਂਗੇ ਠੀਕ ਹੈ ਜੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਠੀਕ ਹੈ ਜੀ ਠੀਕ ਹੈ ਸਰਗੁਣ ਸਾਰਿਆਂ ਨੂੰ ਕਹਿ ਦੇ ਚੱਲ ਬਾਬਾ ਚੱਲ ਚੱਲੀ ਚੱਲ ਓਕੇ ਬਾਈ